The cat sat on the mat. ਤੇ mat the on sat cat the same words ਪਰ ਇੱਕ sentence ਹੈ ਤੇ ਦੂਸਰਾ ਸਿਰਫ ਸ਼ਬਦਾਂ ਦਾ ਢੇਰ। ਫਰਕ ਸਿਰਫ ਇੱਕ ਚੀਜ਼ ਦਾ ਹੈ, ਆਰਡਰ, ਤੇ ਉਹੀ ਆਰਡਰ ਸਟੱਡੀ ਕਰਨ ਵਾਲੀ ਬ੍ਰਾਂਚ ਹੈ ਸਿੰਟੈਕਸ। ਵੈਲਕਮ ਬੈਕ ਟੂ ਇੰਗਲਿਸ਼ ਕਨੈਕਸ਼ਨ ਵਿਦ ਗੀਤ। ਪਿਛਲੀ ਵੀਡੀਓ ਵਿੱਚ ਅਸੀਂ ਮੋਰਫੋਲੋਜੀ ਕੰਪਲੀਟ ਕੀਤੀ ਸੀ। ਅੱਜ ਅਸੀਂ ਵੀਡੀਓ ਨੰਬਰ 7 ਸ਼ੁਰੂ ਕਰਨ ਜਾ ਰਹੇ ਹਾਂ, ਜਿੱਥੇ ਅਸੀਂ ਸਿੰਟੈਕਸ ਸਮਝਾਂਗੇ। ਮੀਨਸ ਫਰੇਜ਼, clause ਦੇ types, finite ਤੇ non-finite clauses, sentence structure, constituents, IC analysis ਤੇ transformational grammar ਦੇ basics। ਚਲੋ ਬਿਨਾਂ ਦੇਰ ਕੀਤੇ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ what is syntax? Syntax linguistics ਦੀ ਉਹ ਬ੍ਰਾਂਚ ਹੈ ਜੋ sentence ਦੇ structure ਦੀ ਸਟੱਡੀ ਕਰਦੀ ਹੈ, ਮਤਲਬ words ਕਿਵੇਂ order ਵਿੱਚ ਲੱਗ ਕੇ phrase ਤੇ sentences ਬਣਾਉਂਦੇ ਹੈ। ਯਾਦ ਰੱਖੋ ਕਿ ਮੋਰਫੋਲੋਜੀ ਪੁੱਛਦੀ ਹੈ word ਕਿਵੇਂ ਬਣਿਆ ਤੇ syntax ਪੁੱਛਦਾ ਹੈ ਕਿ words ਮਿਲ ਕੇ sentence ਕਿਵੇਂ ਬਣਾ ਰਹੇ ਨੇ। ट्रिक याद रखनी है, मोर्फोलॉजी इज इक्वल टू वर्ड दे अंदर ते सिंटैक्स वर्ड दे बाहर। टिप एक है, सिंटैक्स इज कंसर्न विद द स्टडी ऑफ, द आंसर विल बी सेंटेंस स्ट्रक्चर या वर्ड ऑर्डर। हुण तुसी दसो कैट द सैट मैट ऑन द ग्रामेटिकली करैक्ट है या नहीं, कॉमेंट विच आंसर जरूर करियो। नैक्सट आपां गल करांगे फ्रेज दी। फ्रेज वर्ड्स का एक ग्रुप हुंदा है जिहड़ा इकट्ठे काम करदा है, पर इस दे विच फुल सब्जैक्ट वर्ब कॉम्बीनेशन नहीं हुंदा। इंग्लिश विच 5 मेन टाइप के फ्रेजेस होंदे ने, जिवें नाउन फ्रेज द टॉल बॉय, हेडवर्ड की है बॉय। वर्ब फ्रेज जिवें इज रनिंग, हेडवर्ड की है रनिंग। एडजेक्टिव फ्रेज जिवें वेरी हैप्पी, हेडवर्ड की है हैप्पी। एडवर्ब फ्रेज जिवें क्वाइट स्लोली, हेडवर्ड की है स्लोली। ਤੇ ਪ੍ਰੈਪੋਜੀਸ਼ਨਲ ਫਰੇਜ਼ ਜਿਵੇਂ ਇਨ ਦ ਗਾਰਡਨ, ਜਿਹੜਾ ਪ੍ਰੈਪੋਜੀਸ਼ਨ ਦੇ ਨਾਲ ਸ਼ੁਰੂ ਹੁੰਦਾ ਹੈ। ਮੈਮਰੀ ਟ੍ਰਿਕ ਕੀ ਹੈ ਯਾਦ ਰੱਖਣ ਦੇ ਲਈ ਕਿ ਹਰ ਫਰੇਜ਼ ਦਾ ਨਾਮ ਉਸਦੇ ਹੈਡ ਵਰਡ ਤੋਂ ਸ਼ੁਰੂ ਹੁੰਦਾ ਹੈ। ਹੈਡ ਨਾਊਨ ਹੈ ਤਾਂ ਨਾਊਨ ਫਰੇਜ਼, ਹੈਡ ਵਰਬ ਹੈ ਤਾਂ ਵਰਬ ਫਰੇਜ਼। ਬਸ ਇਹੀ ਲੌਜਿਕ ਸਭ ਤੇ ਲੱਗਦਾ ਹੈ। ਨੈਕਸਟ ਆਪਾਂ ਗੱਲ ਕਰਾਂਗੇ ਕਲੌਜ਼ ਦੇ ਬਾਰੇ। ਸਟਰਕਚਰ ਦੇ ਹਿਸਾਬ ਨਾਲ ਕਲੌਜ਼ ਕੀ ਹੈ? ਕਲੌਜ਼ ਫਰੇਜ਼ ਤੋਂ ਇੱਕ ਲੈਵਲ ਉੱਪਰ ਹੈ, ਕਿਉਂਕਿ ਇਸ ਦੇ ਵਿੱਚ ਸਬਜੈਕਟ ਤੇ ਵਰਬ ਦੋਵੇਂ ਹੁੰਦੇ ਨੇ। ਸਟਰਕਚਰ ਦੇ ਹਿਸਾਬ ਨਾਲ ਕਲੌਜ਼ ਦੋ ਤਰ੍ਹਾਂ ਦੇ ਹੋ ਸਕਦੇ ਹੈ। ਫਸਟ ਵਨ ਇਜ਼ ਇੰਡੀਪੈਂਡੈਂਟ ਕਲੌਜ਼, ਇਕੱਲੇ ਖੜਾ ਹੋ ਸਕਦਾ ਹੈ, ਕੰਪਲੀਟ ਮੀਨਿੰਗ ਦੇ ਸਕਦਾ ਹੈ, ਜਿਵੇਂ ਸ਼ੀ ਸਿੰਗਸ। ਤੇ ਡਿਪੈਂਡੈਂਟ ਕਲੌਜ਼ ਜਿਹੜਾ ਕਿ ਇਕੱਲੇ ਕੰਪਲੀਟ ਮੀਨਿੰਗ ਨਹੀਂ ਦੇ ਸਕਦਾ, ਕਿਸੇ ਇੰਡੀਪੈਂਡੈਂਟ ਕਲੌਜ਼ ਤੇ ਡਿਪੈਂਡ ਕਰਦਾ ਹੈ, ਜਿਵੇਂ ਬਿਕੋਜ਼ ਸ਼ੀ ਵਾਜ਼ ਹੈਪੀ, ਇੱਕ ਇਕੱਲਾ ਸੈਂਟੈਂਸ ਨਹੀਂ ਬਣ ਸਕਦਾ। ਤੇ ਪੂਰਾ ਐਗਜ਼ਾਮਪਲ ਕੀ ਹੈ? ਸ਼ੀ ਸਿੰਗਸ ਬਿਕੋਜ਼ ਸ਼ੀ ਇਜ਼ ਹੈਪੀ। ਇੱਥੇ ਕੀ ਹੈ? ਸ਼ੀ ਸਿੰਗਸ ਇੰਡੀਪੈਂਡੈਂਟ ਕਲੌਜ਼ ਹੈ ਤੇ ਬਿਕੋਜ਼ ਸ਼ੀ ਇਜ਼ ਹੈਪੀ ਡਿਪੈਂਡੈਂਟ ਕਲੌਜ਼ ਹੈ। ਹੁਣ ਤੁਸੀਂ ਦੱਸੋ although it was ready, although it was ready, ਇਹ ਇੰਡੀਪੈਂਡੈਂਟ ਹੈ ਜਾਂ ਡਿਪੈਂਡੈਂਟ? ਕਮੈਂਟ ਸੈਕਸ਼ਨ ਵਿੱਚ ਆਨਸਰ ਕਰਨਾ। ਨੈਕਸਟ ਆਪਾਂ ਗੱਲ ਕਰਾਂਗੇ ਕਲੌਜ਼ ਦੀ, ਉਸਦੀ ਫੰਕਸ਼ਨ ਦੇ ਹਿਸਾਬ ਨਾਲ, ਉਸਦੇ ਕੰਮ ਦੇ ਹਿਸਾਬ ਨਾਲ। ਇਹ ਸੈਕਸ਼ਨ PPSC ਤੇ UGC NET ਦੇ ਵਿੱਚ ਬਹੁਤ ਜ਼ਿਆਦਾ ਪੁੱਛਿਆ ਜਾਂਦਾ ਹੈ, ਇਸ ਕਰਕੇ ਇਹਨੂੰ ਧਿਆਨ ਨਾਲ ਸੁਣਿਓ। ਡਿਪੈਂਡੈਂਟ ਕਲੌਜ਼ਸ ਨੂੰ ਆਪਾਂ ਫੰਕਸ਼ਨ ਦੇ ਹਿਸਾਬ ਨਾਲ 3 ਕੈਟਾਗਰੀਜ਼ ਵਿੱਚ ਡਿਵਾਈਡ ਕਰ ਸਕਦੇ ਹਾਂ, ਵੰਡ ਸਕਦੇ ਹਾਂ। ਫਸਟ ਹੈ ਨਾਊਨ ਕਲੌਜ਼, ਇੱਕ ਨਾਊਨ ਦੀ ਤਰ੍ਹਾਂ ਕੰਮ ਕਰਦਾ ਹੈ, ਸਬਜੈਕਟ, ਆਬਜੈਕਟ ਜਾਂ ਕੰਪਲੀਮੈਂਟ ਬਣ ਕੇ ਆ ਜਾਂਦਾ ਹੈ, ਜਿਵੇਂ ਇੱਕ ਸੈਂਟੈਂਸ ਹੈ ਵਾਟ ਸ਼ੀ ਸੈਡ ਵਾਸ ਟਰੂ। ਠੀਕ ਹੈ। ਨੈਕਸਟ ਹੈ ਐਡਜੈਕਟਿਵ ਕਲੌਜ਼, ਇਹਨੂੰ ਰਿਲੇਟਿਵ ਕਲੌਜ਼ ਵੀ ਕਹਿੰਦੇ ਆ। ਕਿਸੇ ਨਾਊਨ ਜਾਂ ਪ੍ਰੋਨਾਊਨ ਨੂੰ ਮੋਡੀਫਾਈ ਕਰਦਾ ਹੈ, ਜਨਰਲੀ ਹੂ, ਵਿਚ ਜਾਂ ਦੈਟ ਦੇ ਨਾਲ ਸ਼ੁਰੂ ਹੁੰਦਾ ਹੈ, ਜਿਵੇਂ ਹੈ ਦ ਮੈਨ ਹੂ ਕਾਲਡ ਯੂ ਇਜ਼ ਮਾਈ ਫਰੈਂਡ, ਹੂ ਕਾਲਡ ਯੂ। ਐਡਵਰਬ ਕਲੌਜ਼ ਵਰਬ, ਐਡਜੈਕਟਿਵ ਜਾਂ ਪੂਰੇ ਸੈਂਟੈਂਸ ਨੂੰ ਮੋਡੀਫਾਈ ਕਰਦਾ ਹੈ, ਟਾਈਮ, ਰੀਜ਼ਨ, ਕੰਡੀਸ਼ਨ ਜਾਂ ਮੈਨਰ ਦੱਸਦਾ ਹੈ। ਸ਼ੀ ਲੈਫਟ ਬਿਕੋਜ਼ ਸ਼ੀ ਵਾਜ਼ ਟਾਇਰਡ, ਰੀਜ਼ਨ ਦਿੱਤਾ ਜਾ ਰਿਹਾ ਹੈ। ਯਾਦ ਰੱਖਣ ਲਈ ਟ੍ਰਿਕ, ਜੇ ਕਲੌਜ਼ ਸਬਜੈਕਟ ਆਬਜੈਕਟ ਬਣ ਸਕੇ ਤਾਂ ਨਾਊਨ ਕਲੌਜ਼, ਜੇ ਇਹ ਨਾਊਨ ਦੇ ਬਾਅਦ ਆ ਕੇ ਉਸਨੂੰ ਡਿਸਕ੍ਰਾਈਬ ਕਰੇ ਤਾਂ ਐਡਜੈਕਟਿਵ ਕਲੌਜ਼, ਤੇ ਜੇ ਇਹ ਵੈਨ, ਵਾਈ, ਹਾਊ, ਇਫ ਦਾ ਜਵਾਬ ਦੇਵੇ ਤਾਂ ਐਡਵਰਬ ਕਲੌਜ਼। ਨੈਕਸਟ ਆਪਾਂ ਗੱਲ ਕਰਾਂਗੇ ਫਾਈਨਾਈਟ ਤੇ ਨਾਨ ਫਾਈਨਾਈਟ ਕਲੌਜ਼ਸ ਦੀ। ਫਾਈਨਾਈਟ ਕਲੌਜ਼ ਵਿੱਚ ਵਰਬ, ਟੈਂਸ, ਨੰਬਰ ਤੇ ਪਰਸਨ ਦੇ ਹਿਸਾਬ ਨਾਲ ਮਾਰਕ ਹੁੰਦਾ ਹੈ। ਇੱਕ ਕਲੀਅਰ ਸਬਜੈਕਟ ਤੇ ਟੈਂਸ ਦਿੱਤਾ ਹੁੰਦਾ ਹੈ, ਸ਼ੀ ਵਰਕਸ ਹਾਰਡ। ਨਾਨ ਫਾਈਨਾਈਟ ਕਲੌਜ਼ ਦੇ ਵਿੱਚ ਵਰਬ, ਟੈਂਸ ਮਾਰਕ ਨਹੀਂ ਹੁੰਦੀ, ਜਨਰਲੀ ਟੂ ਇਨਫਿਨਿਟਿਵ, ING ਫਾਰਮ ਜਾਂ ਪਾਸਟ ਪਾਰਟੀਸਿਪਲ ਨਾਲ ਬਣਦੀ ਹੈ, ਜਿਵੇਂ ਵਰਕਿੰਗ ਹਾਰਡ, ਸ਼ੀ ਪਾਸ ਦ ਐਗਜ਼ਾਮ, ਵਰਕਿੰਗ ਹਾਰਡ। एग्जाम टिप की है, टू एर इज ह्यूमन विच टू एर एक नॉन फाइनाइट क्लॉज है, इंपॉर्टेंट है, ये सब्जेक्ट की तरह काम कर रहा है। नैक्सट आप गल करांगे सेंटेंस टाइप्स की, स्ट्रक्चर के हिसाब नाल। सिंपल सेंटेंस विच सिर्फ एक इंडिपेंडेंट क्लॉज हुंदा है, ही रनस फास्ट। कंपाउंड सेंटेंस दे विच 2 इंडिपेंडेंट क्लॉजेस कंजंक्शन दे नाल जुड़े हुंदे ने, ही रनस फास्ट बट शी वॉक्स स्लोली।
ਕੰਪਲੈਕਸ ਸੈਂਟੈਂਸ ਦੇ ਵਿੱਚ ਇੱਕ ਇੰਡੀਪੈਂਡੈਂਟ ਕਲੌਜ਼ ਤੇ ਇੱਕ ਡਿਪੈਂਡੈਂਟ ਕਲੌਜ਼ ਹੁੰਦਾ ਹੈ। ਹੀ ਰਨਸ ਫਾਸਟ ਬਿਕੋਜ਼ ਹੀ ਇਜ਼ ਲੇਟ, ਡਿਪੈਂਡੈਂਟ ਹੈ। ਕੰਪਾਊਂਡ ਕੰਪਲੈਕਸ ਸੈਂਟੈਂਸ ਦੇ ਵਿੱਚ ਦੋ ਇੰਡੀਪੈਂਡੈਂਟ ਤੇ ਘੱਟੋ ਘੱਟ ਇੱਕ ਡਿਪੈਂਡੈਂਟ ਕਲੌਜ਼ ਹੁੰਦਾ ਹੈ। ਹੀ ਰਨਸ ਫਾਸਟ ਬਿਕੋਜ਼ ਹੀ ਇਜ਼ ਲੇਟ ਬਟ ਸ਼ੀ ਵਾਕਸ ਸਲੋਲੀ, ਤਿੰਨ ਮਿਲ ਰਹੇ ਆ। ਯਾਦ ਰੱਖਣ ਲਈ ਟ੍ਰਿਕ ਕੀ ਹੈ, ਕੰਪਾਊਂਡ ਕੰਪਲੈਕਸ ਵਿੱਚ ਘੱਟੋ ਘੱਟ ਤਿੰਨ ਕਲੌਜ਼ਸ ਜ਼ਰੂਰੀ ਨੇ, ਦੋ ਇੰਡੀਪੈਂਡੈਂਟ ਤੇ ਇੱਕ ਡਿਪੈਂਡੈਂਟ। ਇਹ ਕੁਐਸਚਨ ਬਣ ਕੇ ਆ ਜਾਂਦਾ ਹੈ। ਨੈਕਸਟ ਆਪਾਂ ਗੱਲ ਕਰਾਂਗੇ ਸੈਂਟੈਂਸਿਸ ਦੀ ਟਾਈਪਸ ਦੀ ਫੰਕਸ਼ਨ ਦੇ ਹਿਸਾਬ ਦੇ ਨਾਲ। ਫਸਟ ਵਨ ਇਜ਼ ਡਿਕਲੇਰੇਟਿਵ ਸਟੇਟਮੈਂਟ ਦਿੰਦਾ ਜੋ ਸ਼ੀ ਇਜ਼ ਅ ਟੀਚਰ। ਇੰਟਰੋਗੇਟਿਵ ਕੀ ਕਰਦਾ ਹੈ, ਕੁਐਸਚਨ ਪੁੱਟ ਕਰਦਾ ਹੈ, ਇਜ਼ ਸ਼ੀ ਅ ਟੀਚਰ। ਇੰਪੈਰੇਟਿਵ ਆਰਡਰ ਜਾਂ ਰਿਕੁਐਸਟ ਦਿੰਦਾ ਜਿਵੇਂ ਕਲੋਜ਼ ਦ ਡੋਰ, ਤੇ ਐਕਸਕਲੇਮੇਟਰੀ ਸਟਰੋਂਗ ਇਮੋਸ਼ਨ ਦਿਖਾਉਂਦਾ ਹੈ ਜਿਵੇਂ ਵਾਟ ਅ ਬਿਊਟੀਫੁਲ ਡੇ। ਨੈਕਸਟ ਵਨ ਇਜ਼ ਕਨਸਟੀਟੂਐਂਟਸ ਐਂਡ ਆਈਸੀ ਐਨਾਲਿਸਿਸ। ਕਨਸਟੀਟੂਐਂਟ ਸੈਂਟੈਂਸ ਦਾ ਉਹ ਹਿੱਸਾ ਹੈ ਜਿਹੜਾ ਇਕੱਠੇ ਇੱਕ ਯੂਨਿਟ ਦੀ ਤਰ੍ਹਾਂ ਕੰਮ ਕਰਦਾ ਹੈ। ਇਸ ਨੂੰ ਮੂਵ, ਰਿਪਲੇਸ ਜਾਂ ਡਿਲੀਟ ਕੀਤਾ ਜਾ ਸਕਦਾ ਹੈ ਬਿਨਾਂ ਗ੍ਰਾਮੈਟਿਕਲੀ ਖਰਾਬ ਕੀਤੇ। ਇਮੀਡੀਏਟ ਕਨਸਟੀਟੂਐਂਟ ਐਨਾਲਿਸਿਸ ਜਾਂ ਆਈਸੀ ਐਨਾਲਿਸਿਸ ਸੈਂਟੈਂਸ ਨੂੰ ਸਟੈਪ ਬਾਏ ਸਟੈਪ ਤੋੜਦਾ ਹਿੱਸਿਆਂ ਦੇ ਵਿੱਚ। ਇਹ ਇੱਕ ਸਿੰਪਲ ਰੂਲ ਦੇ ਨਾਲ ਸ਼ੁਰੂ ਹੁੰਦਾ ਹੈ, ਜਿਵੇਂ ਕਿ ਸੈਂਟੈਂਸ ਦਾ ਸਟਰਕਚਰ ਕੀ ਹੈ, ਨਾउन ਫਰੇਜ਼ ਤੇ ਵਰਬ ਫਰੇਜ਼ ਪਲੱਸ ਕਰਕੇ, ਮਤਲਬ ਇੱਕ ਸੈਂਟੈਂਸ ਦੇ ਵਿੱਚ ਨਾउन ਫਰੇਜ਼ ਤੇ ਵਰਬ ਫਰੇਜ਼ ਮਿਲਦੇ ਨੇ। ਐਗਜ਼ਾਮਪਲ ਦੇਖਦੇ ਹਾਂ ਆਪਾਂ, ਦ ਓਲਡ ਮੈਨ ਲਾਫਟ, ਪਹਿਲਾ ਕੀ ਤੋੜਿਆ, ਦ ਓਲਡ ਮੈਨ ਨਾउन ਫਰੇਜ਼ ਸਬਜੈਕਟ ਹੈ ਤੇ ਲਾਫਟ ਵਰਬ ਫਰੇਜ਼ ਹੈ, ਪ੍ਰੈਡੀਕੇਟ ਹੈ। ਫਿਰ ਦ ਓਲਡ ਮੈਨ ਨੂੰ ਤੋੜਿਆ, ਦ ਡਿਟਰਮੀਨਰ ਹੈ ਤੇ ਓਲਡ ਮੈਨ ਨਾउन ਫਰੇਜ਼ ਹੈ। ਫਿਰ ਓਲਡ ਮੈਨ ਨੂੰ ਤੋੜਿਆ ਤਾਂ ਓਲਡ ਐਡਜੈਕਟਿਵ ਹੈ ਤੇ ਮੈਨ ਨਾउन ਹੈ। ਟਿਪ ਯਾਦ ਰੱਖਣੀ ਹੈ, ਸਬਸਟੀਟਿਊਸ਼ਨ ਟੈਸਟ, ਜੇ ਇੱਕ ਗਰੁੱਪ ਆਫ ਵਰਡਸ ਨੂੰ ਇੱਕ ਸਿੰਗਲ ਵਰਡ ਜਿਵੇਂ ਪ੍ਰੋਨਾਊਨ ਨਾਲ ਰਿਪਲੇਸ ਕੀਤਾ ਜਾ ਸਕਦਾ ਹੈ ਬਿਨਾਂ ਉਸਦੇ ਮੀਨਿੰਗ ਨੂੰ ਖਰਾਬ ਕੀਤੇ ਤਾਂ ਇੱਕ ਕਨਸਟੀਟੂਐਂਟ ਹੈ। ਦ ਓਲਡ ਮੈਨ ਨੂੰ ਹੀ ਦੇ ਨਾਲ ਰਿਪਲੇਸ ਕੀਤਾ ਜਾ ਸਕਦਾ ਹੈ। ਬੋਨਸ ਪੁਆਇੰਟ ਯਾਦ ਰੱਖਿਓ, ਇੰਗਲਿਸ਼ ਸਿੰਟੈਕਸ ਵਿੱਚ ਰਿਕਰਸ਼ਨ ਵੀ ਹੁੰਦਾ ਹੈ, ਇੱਕ ਹੀ ਰੂਲ ਨੂੰ ਬਾਰ-ਬਾਰ ਅਪਲਾਈ ਕੀਤਾ ਜਾ ਸਕਦਾ ਹੈ, ਜਿਵੇਂ ਕਲੌਜ਼ਸ ਦੇ ਅੰਦਰ ਹੋਰ ਕਲੌਜ਼ ਵੀ ਹੋ ਸਕਦੇ ਆ। ਦਿਸ ਇਜ਼ ਦ ਮੈਨ ਹੂ ਬੌਟ ਦ ਹਾਊਸ ਦੈਟ ਜੈਕ ਬਿਲਡ, ਰਿਕਰਸ਼ਨ ਹੈ। ਨੈਕਸਟ ਟ੍ਰਾਂਸਫੋਰਮੇਸ਼ਨਲ ਗ੍ਰਾਮਰ ਬੇਸਿਕਸ ਦੀ ਗੱਲ ਕਰਾਂਗੇ। ਨਾਮ ਚੋਮਸਕੀ ਨੇ 1957 ਦੇ ਵਿੱਚ ਆਪਣੀ ਬੁੱਕ ਸਿੰਟੈਕਟਿਕ ਸਟਰਕਚਰਸ ਵਿੱਚ ਦਿੱਤੀ ਸੀ। ਇਹ ਬੁੱਕ ਦੱਸਦੀ ਹੈ ਕਿ ਹਰ ਇੱਕ ਸੈਂਟੈਂਸ ਦੇ ਦੋ ਲੈਵਲ ਹੁੰਦੇ ਹੈ, ਡੀਪ ਸਟਰਕਚਰ ਤੇ ਸਰਫੇਸ ਸਟਰਕਚਰ। ਡੀਪ ਸਟਰਕਚਰ ਅੰਡਰਲਾਈਨ ਮੀਨਿੰਗ ਹੈ ਤੇ ਸਰਫੇਸ ਸਟਰਕਚਰ ਐਕਚੁਅਲ ਮੀਨਿੰਗ ਹੈ ਜਿਹੜਾ ਅਸੀਂ ਬੋਲਦੇ ਹਾਂ। ਐਗਜ਼ਾਮਪਲ, ਦ ਡੌਗ ਚੇਸਡ ਦ ਕੈਟ, ਐਕਟਿਵ ਹੈ। ਦ ਕੈਟ ਵਾਜ਼ ਚੇਸਡ ਬਾਈ ਦ ਡੌਗ, ਪੈਸਿਵ ਹੈ। ਦੋਵਾਂ ਦਾ ਡੀਪ ਸਟਰਕਚਰ ਸੇਮ ਹੈ, ਸਰਫੇਸ ਸਟਰਕਚਰ ਵੱਖਰਾ ਹੈ ਕਿਉਂਕਿ ਟਰਾਂਸਫੋਰਮੇਸ਼ਨ ਲੱਗ ਚੁੱਕੀ ਹੈ। ਇੱਕ ਹੋਰ ਟਰਮ ਹੈ ਜਿਵੇਂ ਕਰਨਲ ਸੈਂਟੈਂਸ, ਮਤਲਬ ਇੱਕ ਬਹੁਤ ਸਿੰਪਲ ਐਕਟਿਵ ਡੈਕਲੇਰੇਟਿਵ ਸੈਂਟੈਂਸ ਜਿਸ ਤੋਂ ਹੋਰ ਕੰਪਲੈਕਸ ਸੈਂਟੈਂਸ ਡਰਾਈਵ ਹੁੰਦੇ ਆ, ਜਿਵੇਂ ਦ ਬॉय ਕਿਕਡ ਦ ਬਾਲ। ਐਗਜ਼ਾਮ ਟਿਪ, ਹੂ ਇੰਟਰੋਡਿਊਸ ਦ ਟਰਾਂਸਫੋਰਮੇਸ਼ਨਲ ਜਨਰੇਟਿਵ ਗ੍ਰਾਮਰ, ਤਾਂ ਆਂਸਰ ਕੀ ਹੋਏਗਾ, ਨੋਮ ਚੋਮਸਕੀ। ਹੁਣ ਆਪਾਂ ਥੋੜੀ ਜਿਹੀ ਪ੍ਰੈਕਟਿਸ ਐਕਸਰਸਾਈਜ਼ ਦੇਖਦੇ ਹਾਂ। ਰੀਕੈਪ ਤੋਂ ਪਹਿਲਾਂ ਇੱਕ ਛੋਟਾ ਜਿਹਾ ਕੁਐਸਚਨਸ ਦਾ ਆਪਾਂ ਸੀਰੀਜ਼ ਕਰਦੇ ਹਾਂ। ਸੈਂਟੈਂਸ ਹੈ, ਦ ਗਰਲ ਹੂ ਵਨ ਦ ਰੇਸ ਇਜ਼ ਮਾਈ ਸਿਸਟਰ। ਹੁਣ ਸੋਚੋ, ਹੂ ਵਨ ਦ ਰੇਸ ਕਿਹੜਾ ਕਲੌਜ਼ ਹੈ, ਨਾउन, ਐਡਜੈਕਟਿਵ ਜਾਂ ਐਡਵਰਬ। ਤੇ ਪੂਰਾ ਸੈਂਟੈਂਸ ਸਿੰਪਲ ਹੈ, ਕੰਪਾਊਂਡ ਹੈ ਜਾਂ ਕੰਪਲੈਕਸ ਹੈ। ਕਮੈਂਟ ਸੈਕਸ਼ਨ ਦੇ ਵਿੱਚ ਇਸ ਦਾ ਆਂਸਰ ਜ਼ਰੂਰ ਦੱਸਿਓ। ਬਹੁਤ ਸਾਰੇ ਕਮੈਂਟਸ ਕਰਨੇ ਆ ਤੁਸੀਂ ਇਸ ਵੀਡੀਓ ਦੇ ਵਿੱਚ। ਨਾਓ ਕੁਇਕ MCQs ਫॉर ਪ੍ਰੈਕਟਿਸ, ਥੋੜੀ ਜਿਹੀ ਪ੍ਰੈਕਟਿਸ ਹੋ ਜਾਵੇ। ਸਿੰਟੈਕਸ ਇਜ਼ ਕੰਸਰਨਡ ਵਿਦ ਦ ਸਟੱਡੀ ਆਫ sentence structure. Head word of very happy is happy, adjective phrase है. Because she was tired is a dependent clause. What she said was true contains a noun clause. The man who called you contains a adjective clause. To err is human. To err is a non-finite clause. A sentence with two independent clauses joined by a conjunction, compound sentence. Close the door is an example of imperative sentence. Sentence is equal to noun phrase plus verb phrase is an example of phrase structure. Rule, the test used to identify the constituent is called substitution test. Who introduced transformational generative grammar? Noam Chomsky. The dog chased the cat and the cat was chased by the dog. Share the same deep structure. A simple active declarative sentence used as a base for transformation is called kernel sentence. Compound complex sentence requires at least how many clauses? 3. This is the house that Jack built. Demonstrate which syntactic property, that is recursion.
क्विक रीकैप करते हैं। सिंटैक्स की है सेंटेंस स्ट्रक्चर दी स्टडी। फ्रेजेस की है नाउन फ्रेज, वर्ब फ्रेज, एडजेक्टिव फ्रेज, एडवर्ब फ्रेज ते प्रपोजिशनल फ्रेज, ये टाइप्स है। क्लॉज स्ट्रक्चर के हिसाब नाल किहड़े-किहड़े है, इंडिपेंडेंट ते डिपेंडेंट। फंक्शन के हिसाब नाल नाउन, एडजेक्टिव, एडवर्ब। फाइनाइट ते नॉन फाइनाइट क्लॉजेस कीते आपां। सेंटेंस टाइप स्ट्रक्चर ते फंक्शन दोवां दे हिसाब नाल कॉन्स्टिट्यूएंट्स कीते आपां, आईसी एनालिसिस कीता ते रिकर्शन कीती, ट्रांसफॉर्मेशनल ग्रामर कीती, डीप सरफेस स्ट्रक्चर कीता, कर्नल सेंटेंसेस ते चॉम्स्की। सो फ्रेंड्स इस दे नाल अपना वीडियो नंबर 7 सिंटैक्स दा कंप्लीट फाउंडेशनल लैक्चर पूरा हुंदा है। अगली वीडियो दे विच आपां फ्रेज स्ट्रक्चर, रूल्स, डिटेल विच एक्स बार थ्योरी ते एम्बीग्यूटी दी टाइप्स पढ़ांगे। जे अज दा लैक्चर तुहानूं हैल्पफुल लगा तो लाइक जरूर करो, चैनल इंग्लिश कनैक्शन विद गीत नूं सबसक्राइब करो ते बैल आइकन प्रेस करना बिल्कुल ना भुलना। मिलते हैं अगली वीडियो दे विच, उदों तक कीप लर्निंग, कीप ग्रोइंग। थैंक यू सो मच फॉर वॉचिंग।